और देखो ना कोई गंदे लोग वड़ गए हैं जिन्होंने गंदियां गल कर करके फैमिलियां भजातियां ने फैमिलियां रुस पईयां साडा हुण इज्जत दे नाल गल भी करनी है कि इज्जत दे नाल ओह बाहर निकल के सानू साडा सैल्फियां भी लैंदियां ने साडियां भैणां साडी धीआं मज़ा आ रहा जी वैरी गुड गवर्नमेंट ने किया बहुत अच्छा किया साडे लई। नहीं बावर साहब मैनू 45 साल हो गए ने काम करदे हैगा मैं इस तरह ही घरों नसिया हुंदा हां ते सिलमिया दे जाके कन्न ला के स्टोरियां सुनियां ते उस तरह ही मैं रंगीला साहब वांगू वो मैंने बड़ा लोग प्यार कर तीन चार दिन मसूद अख्तर साहब के घर है उन्होंने उस तो बाद मैं लाला संदीप साहब दिता मां पुत्र दे साइड ते फिर रंगीला साहब का मैं शिगिरद पाया लाले संदीप साहब ने कहा यार असल तेरी यह जगह है कर रहा सौ किले के शूटिंग मैंने आंदे ओए मुन्ने रंगीला बाणो तेरा मैं आज से 4 वर्ष पहले मैंने हांगकांग के नलके का पानी पिया कोई हुक्का नहीं पिया मेरे सीने काचू चले कचा काचा डगा डग अंदर लाया भाई पुत्र अज तो बाद तू रंगीला साहब दे शिकायत मेरा तो पुत्र है ये नहीं कि हम तुम मेरा इंटरव्यू कर रहे तो मैं तुम्हारी गल करा मैनू मैं वूजू चाहे मैं मेरे कसम है मेरे वूजू की मैं देने बनाया कि यार मैं बावर साहब के नाल उमरे से जावा वो मैं तुम्हें कहा भी सी यार जी और इंशाला अल्लाह सोना अपना घर बहाएगा बिस्मिल्लाहिर्रहमानिर्रहीम मैं वहाँ बाबर बेगुर तुम वेरे हो अपने यूट्यूब चैनल ABIG TV और साढ़े नाल ने सीनियर अदाकार शौकत रंगीला साहब और पा शौकत नाँ तो उन्होंने जाणिया पहचाणिया जाता है कोई सीनियर कोई जूनियर कोई छोटा कोई वड्डा कोई डायरैक्टर कोई टैक्नीशियन फिल्म TV स्टेज हर बंदे का पा शौका है तो पा शौका जी साढ़े नाल ने तो पा जी ने असी गल करांगे मौजूदा जी ड्रामे की जी सूरत हाल है गवर्नमेंट जी SOPs के हवाले नाल जिहड़ा निज़ाम बना रही है तो क्योंकि फनकारां दी एक लिस्ट आई उहदे विच बहुत सारे लोगों के नाँ आए तो आइंदा की फनकार की चाह रहे ने की कर रहे ने भाजी एक सीनियर आदमी ने भाजी ने एक ऐसा दौर भी देखे है ये वो लोग ने जिन्हें मुनव्वर रीफ साहब ने भी काम किया है और सुल्तान रही साहब जैसे लोगों का काम किया है मुहम्मद अली साहब नदीम साहब मतलब जिहड़े सीनियर लोग ने जिहड़े हिस्टरी ने यूनीवर्सिटी ने उन्होंने लोगों का काम किया है लेकिन अज चूंकि कम के हालात ऐसे हो चुके हुए हैं या कम की एक तरतीब ऐसी एक लहर ऐसी चल रही है तो उस लहर के भी चल रहे हैं गल करने पाशो कहना अस्सलाम वालेकुम जी जी वालेकुम सलाम बाबर साहब की हाल है तबीयत ठीक बच्चे ठीक ने तुम सुनाओ भाजी ठीक हो शुक्र अल्लाह सोने का बड़ी रहमत है। अच्छा भाजी मौजूदा जी गवर्नमेंट जितने काम कर रही है वो एक्ट की तरमीम इस हवाले ना तुम की कहोगे कि तरमीम होनी चाहिए ड्रामा वापस वो जिथे लियाना चाहते हैं या हो जाएगा इंशाल्लाह बाबर साहब उन्हां दी बड़ी अच्छी सोच है और साढ़े लिए अच्छा है और देखो ना कोई गंदे लोग वड़ गए हैं जिन्होंने गंदियां गल कर करके फैमिलियां भजातियां ने फैमिलियां रुस पईयां साडा अच्छा उन्होंने किया है और अलहमदुल्ला अल्लाह की रहमत अल्लाह की मेहरबानी ना हूँ ड्रामा अच्छा हो रहा है और ड्रामे की फैमिलियां भी आ रही हूँ साडा कैपरी सिल्म थिएटर है माशाल्लाह हर शो ते 25-30-40 फैमिलियां होंदियां ने तो मज़ा आ रहा हूँ अच्छी गल साफ तो असं इस तरह ही काम करने जिमें साडियां धीआं भैणां ने पहला आंदा करके और तुर जाते और बेशर्मी बड़ी सी हुण इज्जत दे नाल गल भी करने कि इज्जत दे नाल ओह बाहर निकल के सानू साडा सैल्फियां भी लैंदियां ने साडियां भैणां साडी धीआं मज़ा आ रहा जी वैरी गुड गवर्नमेंट ने किया बहुत अच्छा किया साडे लई। लेकिन भाजी तुसीं ते एक्शन कॉमेडियन हो तुहानू ते जरूरत ही नहीं मतलब गल करन दी तुसीं सेलमन साहब जैसे लोगों नाल काम किया और मतलब ये वे कि तुसी ते एक्शन नाल बंदियां नू बहुत हसा सकदे हो और तुहाडियां बड़िया बड़िया आइटमां जिहड़ियां ने ना कि पाकिस्तान च बल्कि इंडिया के प्रोग्रामों भी डिस्कस हुई माशाल्लाह मावर साहब तुहाडी गल बिल्कुल सही है और अल्लाह की रहमत ना असी शुरू तो कोई गंदी गल नहीं की ना सानू रब कराए ये साडी जिहड़ी एक्शन कॉमेडी है ना ये मेरी भी नहीं हैगी है मेरे उस्ताद जी रंगीला साहब जो रंगीला साहब करते हैं उन्होंने वर्गा मैं एक भी नहीं कर रहा जो एक अद्धी मैं उन्होंने आइटम करना ना तो वह पब्लिक की मज़ा लेंदी है फैमिलियां मज़ा लेंदियां ने मैं उस दिन गया दुकान पर बैठा तो 8-10 फैमिलियां आई ने खाना खाने लिये बबली साहब को टका टका लिया को अच्छा जी उन्होंने कहा जी भैन असी तुहाडी वो फिल्म वेखी जवानी फिरनी आएगी पार्ट 2 और उधरा जिहड़ा तुहानू सेल अहमद साहब कह इस सौके वो करके निके निके बच्चे वो मैं कर रहा वो बड़ा उन्होंने मज़ा लिया मेरे नाल सैल्फियां बनाइया तो उन्होंने कहा जी असी कित्थे रहिंदे आ असी अमरीका आखो तो भाजी तुम अमरीका लै जाइए मैं कहा जी अल्लाह तुम अमरीका सलामत रखे मेरा गुजराला मेरा पाकिस्तान ही मेरा अमरीका माशाल्लाह भाजी तो हूँ जो ड्रामा है मतलब जी गवर्नमेंट ने जोड़ा ये एक्शन लिया है
ਉਹਦੇ ਨਾਲ ਤੁਸੀਂ ਸਮਝਦੇ ਹੋ ਕਿ ਚੇਂਜਿੰਗ ਆਈ ਹੈ ਔਰ ਉਹਦੇ ਕੁਛ ਅਸਰਾਤ ਮਰਤਬ ਹੋਏ ਨੇ? ਜੀ ਬਾਬਰ ਸਾਹਿਬ ਬਹੁਤ ਆਈ ਹੈ ਔਰ ਚੰਗਾ ਡਰਾਮਾ ਹੋਇਆ, ਪਬਲਿਕ ਵੀ ਆਈ ਹੈ। ਹੁਣ ਕੱਲ੍ਹ ਡਰਾਮਾ ਹੋ ਰਿਹਾ, ਬਾਰਿਸ਼ ਨਹੀਂ ਸੀ ਹੋਣਾ ਅਤੇ ਕੱਲ੍ਹ ਵੀ ਮਾਸ਼ਾਅੱਲਾ ਅੱਛੇ ਸ਼ੋਅ, ਪੈਕੋ ਪੈਕ ਸ਼ੋਅ, ਬਹੁਤ ਅੱਛਾ ਹੋਇਆ। ਵਿੱਚੋਂ ਜਿਹੜੇ ਗੰਦੇ ਐਕਟਰ ਜਿਹੜੇ ਨਿਕਲ ਗਏ ਨੇ ਨਾ, ਔਰ ਇਨਸ਼ਾਅੱਲਾ ਸਾਫ਼ ਸੁਥਰੇ ਐਕਟਰ ਨੇ ਮਾਸ਼ਾਅੱਲਾ। ਸ਼ਾਜ਼ਮ ਮਿਰਜ਼ਾ ਸਾਹਿਬ ਨੇ, ਹੋਰ ਵੀ ਜਿੰਨੇ ਪਿਆਰੇ ਨੇ, ਵਿੱਕੀ ਕੌਡੂ ਸਾਹਿਬ ਨੇ, ਸਾਰੇ ਕਰਨ ਡਏ ਨੇ ਕੰਮ, ਅਤੇ ਉਹ ਬੜਾ ਅੱਛਾ ਹੋ ਰਿਹਾ ਕੰਮ। ਅਤੇ ਮੈਂ ਚਾਹੁੰਦਾ ਸਦ ਇਸ ਤਰ੍ਹਾਂ ਹੀ ਰਹੇ, ਇਸ ਤਰ੍ਹਾਂ ਹੀ ਕੰਮ ਚੱਲਦਾ ਰਹੇ, ਇਹ ਵੇ ਰਿਜ਼ਕੇ ਹਲਾਲ ਇਹ ਹੀ ਰੱਬ ਸਾਨੂੰ ਦੇ। ਅਤੇ ਭਾਅ ਜੀ ਤੁਸੀਂ ਜਿਹੜਾ ਕੰਮ ਹੈ ਤੁਹਾਨੂੰ ਕਰਦੇ ਹਾਂ, ਮੇਰਾ ਹਾਲੇ ਕੋਈ 50 ਸਾਲ ਦਾ ਤਿਰਸਾ ਹੋ ਗਿਆ ਮੇਰੇ ਅੰਦਾਜ਼ੇ ਨਾਲ। ਨਹੀਂ ਬਾਬਰ ਸਾਹਿਬ, ਮੈਨੂੰ 45 ਸਾਲ ਹੋ ਗਏ ਨੇ ਕੰਮ ਕਰਦੇ ਹਾਂ। ਮੈਂ ਇਸ ਤਰ੍ਹਾਂ ਹੀ ਘਰੋਂ ਨਸਿਆ ਹੁੰਦਾ ਹਾਂ ਅਤੇ ਸਿਲਮਿਆਂ 'ਤੇ ਜਾ ਕੇ ਕੰਨ ਲਾ ਕੇ ਸਟੋਰੀਆਂ ਸੁਣੀਆਂ, ਅਤੇ ਉਸ ਤਰ੍ਹਾਂ ਹੀ ਮੈਂ ਰੰਗੀਲਾ ਸਾਹਿਬ ਵਾਂਗੂ ਉਹ ਮੈਨੂੰ ਬੜਾ ਲੋਕ ਪਿਆਰ ਕਰਨ ਡਿਆ ਪਿਆ। ਉਹ ਫਿਰ ਐਸੀ ਗੱਲ ਹੋਈ ਕਿ ਮੈਂ ਕਰਾਊਨ ਸਿਲਮੇ 'ਤੇ ਹੁੰਦਾ, ਕਰਾਊਨ ਸਿਲਮੇ ਵਾਲੇ ਅੱਛਾ ਪਹਿਲਵਾਨ ਸ਼ੇਰੇ ਪਾਕਿਸਤਾਨ ਅੱਲਾ ਜਨਤਾ ਹੀ ਘਰ ਕਰੇ, ਉਹਨਾਂ ਦੇ ਉਹ ਭਾਈ ਸਨ ਮਸੂਦ ਅਖਤਰ ਸਾਹਿਬ। ਉਹਨਾਂ ਕਿਹਾ ਯਾਰ ਇਹ ਬੋਲਾ ਇਹ ਤਾਂਗੀ, ਇਹਨੂੰ ਬੜਾ ਫਿਲਮਾਂ 'ਚ ਕੰਮ ਹੀ ਸ਼ੌਕ ਕਰਾਂਦਾ, ਇਹਨੂੰ ਲੈ ਗਿਆ। ਉਹ ਫਿਰ ਮਸੂਦ ਅਖਤਰ ਸਾਹਿਬ ਮੈਨੂੰ ਲੈ ਗਏ, ਉਹ ਮੈਂ 1-3-4 ਦਿਨ ਮਸੂਦ ਅਖਤਰ ਸਾਹਿਬ ਦੇ ਘਰ ਰਿਹਾ। ਉਹਨਾਂ ਨੇ ਉਸ ਤੋਂ ਬਾਅਦ ਮੈਨੂੰ ਲਾਲਾ ਸੰਦੀਪ ਸਾਹਿਬ ਨੂੰ ਦਿੱਤਾ, ਆਹਲਾ ਜੀ ਬਾਈ ਲਾਲਾ ਸੰਦੀਪ ਸਾਹਿਬ ਕੋਲ ਰਹਿਣਾ। ਲਾਲਾ ਜੀ ਦੇ ਨਾਲ ਮੈਂ ਰਿਹਾ ਕੋਈ 4 ਮਹੀਨੇ। ਉਹ ਮੈਂ ਉਹਨਾਂ ਦੇ ਨਾਲ 2-3 ਫਿਲਮਾਂ, ਹੀਰਾ ਮੋਤੀ, ਪੁੱਤਰ ਦਾ ਪਿਆਰ, ਮਾਂ ਪੁੱਤਰ ਦੇ ਸੈੱਟ 'ਤੇ, ਫਿਰ ਰੰਗੀਲਾ ਸਾਹਿਬ ਦਾ ਮੈਨੂੰ ਸ਼ਗਿਰਦ ਪਾਇਆ ਲਾਲੇ ਸੰਦੀਪ ਸਾਹਿਬ ਨੇ, ਕਿਹਾ ਯਾਰ ਅਸਲ ਤੇਰੀ ਇਹ ਜਗ੍ਹਾ ਹੈ। ਉਹ ਫਿਰ ਮੈਂ 26-27 ਸਾਲ ਰੰਗੀਲਾ ਸਾਹਿਬ ਦੇ ਨਾਲ ਕੱਟੇ ਨੇ, ਪੜ੍ਹਦੇ ਮੇਰੇ ਦਿਲ ਔਰ ਦੁਨੀਆ, ਉਬੜਾ ਆਸ਼ਕ, ਜਿੰਨੀਆਂ ਵੀ ਦਿਲ ਅੱਛੀਆਂ ਫਿਲਮਾਂ ਜਿਹੜੀਆਂ ਹਨ ਮੈਂ ਨਾਲ ਉਹਨਾਂ ਰੰਗੀਲਾ ਦੇ 2 ਰੰਗੀਲੇ। ਵੇਖੋ ਉਹ ਬੜੇ ਅੱਛੇ ਲੋਕ, ਉਹ ਸਨ ਦੇਸੀ ਘਿਓ ਦੇ ਐਕਟਰ, ਦੇਸੀ ਘਿਓ ਦੇ ਐਕਟਰ। ਇੱਥੇ ਤਾਂ ਅੱਲਾ ਦੀ ਰਹਿਮਤ ਨਾਲ ਡਾਲਡੇ ਘਿਓ ਦੇ ਐਕਟਰ ਨਿਕਲ ਗਏ ਨੇ ਸਾਰੇ, ਹੁਣ ਅੱਲਾ ਦੀ ਰਹਿਮਤ ਨਾਲ ਬਹੁਤ ਅੱਛਾ ਮਿਆਰ ਹੋ ਗਿਆ ਡਰਾਮੇ ਦਾ। ਹੁਣ ਲੋਕ ਜ਼ਿਹਨ ਬਣਾ ਕੇ ਹੁੰਦੇ ਨੇ ਆਪਣੀ ਫੈਮਲੀਆਂ ਨੂੰ ਲੈ ਕੇ, ਜਿਵੇਂ ਮਿਆਰ ਨਹੀਂ ਹੁੰਦਾ ਕਿ ਯਾਰ ਅਸੀਂ ਡੈਵੋ 'ਚ ਆਪਣੇ ਬੱਚਿਆਂ ਨੂੰ ਪਾ ਦਈਏ, ਇਹ ਡੈਵੋ ਅਗਲੇ ਅੱਡੇ 'ਤੇ ਜਾ ਕੇ ਲੈ ਮਹਫੂਜ਼ ਬੱਚੇ ਹੋਣਗੇ। ਹੁਣ ਉਹ ਬੱਚਿਆਂ ਨੂੰ ਇਸੇ ਤਰ੍ਹਾਂ ਕੋਈ ਡੈਵੋ 'ਚ ਹੀ ਪਾ ਗਿਆ ਨਾ, ਉਹਦੇ ਮਜ਼ਾ ਲੈ ਰਹੀ ਹੈ ਪੂਰੀਆਂ ਫੈਮਲੀਆਂ ਨਾਲ, ਉਹਨਾਂ ਦੇ ਬੱਚੇ ਸਾਰੇ। ਇੰਝ ਹੀ ਹੋਣਾ ਚਾਹੀਦਾ ਬਾਬਰ ਸਾਹਿਬ। ਅਤੇ ਭਾਅ ਜੀ ਜਦੋਂ ਲਾਲਾ ਸੰਦੀਪ ਨੇ ਤੁਹਾਨੂੰ, ਲਾਲਾ ਜੀ ਤਾਂ ਪਰਫਾਰਮਰ ਐਕਟਰ ਸਨ ਔਰ ਐਕਸ਼ਨ ਮਤਲਬ ਹੀਰੋ ਸਨ, ਔਰ ਬੜਾ ਅਰੂਜ ਉਹਨਾਂ ਨੇ ਮਤਲਬ ਲਾਲਾ ਜੀ ਨੇ ਪਾਇਆ, ਬਲਕਿ ਉਹਨਾਂ ਨੂੰ ਕਿਹਾ ਹੀ ਲਾਲਾ ਜੀ ਕੰਮ ਦੀ ਵਜ੍ਹਾ ਤੋਂ ਗਿਆ ਲਾਲਾ ਸੁਧੀਰ ਜੀ। ਲਾਲਾ ਜੀ ਨੂੰ ਇਸ, ਉਹਨਾਂ ਦਾ ਕੰਮ ਹੀ ਮਜ਼ੇਦਾਰ ਸੀ, ਐਕਸ਼ਨ ਉਹਨਾਂ ਕੋਲ ਜਿੰਨਾ ਮਜ਼ੇਦਾਰ ਸੀ ਕਿਸੇ ਕੋਲ, ਬੜੀ ਦੁਨੀਆ ਪਿਆਰ ਕਰਦੀ ਸੀ ਲਾਲਾ ਜੀ ਨੂੰ, ਅਤੇ ਲਾਲਾ ਜੀ ਦਾ ਅੱਲਾ ਜਨਤਾ 'ਚ ਘਰ ਕਰੇ, ਮੈਨੂੰ ਉਹਨਾਂ ਨੇ ਪੁੱਤਰਾਂ ਨੂੰ ਪਿਆਰ ਕੀਤਾ, ਅਤੇ ਇੱਥੇ ਦੋਵੇਂ ਹੀ ਦੇਣੇ। ਫਿਰ ਉਹਨਾਂ ਨੇ ਜਦੋਂ ਰੰਗੀਲਾ ਸਾਹਿਬ ਕੋਲ ਪਾਇਆ, ਫਿਰ ਮਨੋਵਰ ਸਾਹਿਬ ਦੇ ਨਾਲ ਵੀ ਮੇਰਾ ਇਸ ਤਰ੍ਹਾਂ ਹੀ ਪਿਆਰ ਪੈ ਗਿਆ। ਰਹੇ ਸ਼ਗਿਰਦ ਮੈਂ ਰੰਗੀਲਾ ਸਾਹਿਬ ਦਾ ਕੰਮ ਮੈਂ ਮਨੋਵਰ ਸਾਹਿਬ ਦਾ ਕਰਦਾ ਹੁੰਦਾ ਸਾਂ। ਮਨੋਵਰ ਸਾਹਿਬ ਵੀ ਇੱਕ ਐਸੇ ਆਰਟਿਸਟ ਨੇ ਅੱਲਾ ਜਨਤਾ ਘਰ ਕਰੇ ਪਿਆਰੇ ਮੁਹੰਮਦ। ਮੈਂ ਵੇਖੋ ਨਾ ਇਹ ਬਾਬਰ ਸਾਹਿਬ ਮਨੋਵਰ ਸਾਹਿਬ ਨਾਲ ਕੰਮ ਕੀਤਾ, ਮਨੋਵਰ ਸਾਹਿਬ ਦੇ ਬੇਟੇ ਨਾਲ ਕੰਮ ਕੀਤਾ, ਰਾਈ ਸਾਹਿਬ ਨਾਲ ਕੰਮ ਕੀਤਾ, ਰਾਈ ਸਾਹਿਬ ਦੇ ਬੇਟੇ ਨਾਲ ਕੰਮ ਕੀਤਾ, ਮਦਰ ਸ਼ਾਹ ਸਾਹਿਬ ਨਾਲ ਕੰਮ ਕੀਤਾ, ਮਦਰ ਸ਼ਾਹ ਸਾਹਿਬ ਦੇ ਬੇਟੇ ਨਾਲ ਕੰਮ, ਭਾ ਅਜਮਲ ਸਾਹਿਬ ਨਾਲ ਕੰਮ ਕੀਤਾ, ਭਾ ਅਜਮਲ ਸਾਹਿਬ ਦੇ ਬੇਟੇ ਨਾਲ ਕੰਮ ਕੀਤਾ। ਮੈਂ ਮਤਲਬ ਫੈਮਲੀਆਂ ਜਿੰਨੀਆਂ ਨੇ ਨਾ, ਮਤਲਬ ਜਿੰਨੇ ਨੇ ਉਹਨਾਂ ਦੇ ਬੱਚਿਆਂ ਨਾਲ ਵੀ ਕੰਮ ਕੀਤੀਆਂ, ਇਹ ਸਾਰੇ ਬੱਬਰ ਸ਼ੇਰ ਆਰਟਿਸਟ ਆ, ਮੈਨੂੰ ਬੜਾ ਪਿਆਰ ਮਿਲ। ਮੈਂ ਤਾਂ ਜਦੋਂ ਵੀ ਉਹਨਾਂ ਦੀ ਫਿਲਮ ਵੇਖਦਾ ਤਾਂ ਮੇਰੀਆਂ ਖਚਵਾਂ ਸੁਣੀ ਰੁਕਦਾ ਕਿ ਇਹ ਲੋਕ ਕਿੱਥੇ ਤੁਰ ਗਏ। ਅਤੇ ਭਾਅ ਜੀ ਜਿਹੜੇ ਲਾਲਾ ਜੀ ਨੇ ਉਹਨਾਂ ਨੇ ਤੁਹਾਡੀਆਂ ਹਰਕਤਾਂ ਵੇਖ ਕੇ ਤੁਹਾਨੂੰ ਰੰਗੀਲਾ ਸਾਹਿਬ ਦਾ ਸ਼ਗਿਰਦ ਕਰਾਇਆ, ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਕਿ ਮੇਰੇ ਵਾਲਾ ਨਹੀਂ, ਇਹ ਮਤਲਬ ਕਾਮੇਡੀਅਨ ਹੈ ਅਤੇ ਇਹਨੂੰ ਇੱਕ ਕਾਮੇਡੀ ਐਕਟਰ ਦਾ ਸ਼ਗਿਰਦ ਕਰਾਓ। ਹੀਰਾ ਮੋਤੀ ਇੱਕ ਫਿਲਮ ਸੀ, ਮੈਨੂੰ ਆਂਦੇ ਨੇ ਸੈੱਟ ਅਸੀਂ ਲੱਗਾ ਸੀ, ਸੈੱਟ ਨਹੀਂ ਸੀ ਉੱਥੇ, ਅਸੀਂ ਕਰ ਰਹੇ ਸਾਂ ਕਿਲੇ ਦੇ ਵਿੱਚ ਸ਼ੂਟਿੰਗ। ਮੈਨੂੰ ਆਂਦੇ ਨੇ ਓਏ ਮੁੰਨੇ ਰੰਗੀਲਾ ਬਾਣੋ ਤਰਾ, ਅੱਜ ਸੇ 4 ਵਰਸ ਪਹਿਲੇ ਮੈਨੇ ਹੰਕ ਹੰਕ ਕੇ ਨਲਕੇ ਕਾ ਪਾਣੀ ਪੀਆ, ਕੋਈ ਹੁੱਕਾ ਨਹੀਂ ਪੀਆ, ਮੇਰੇ ਸੀਨੇ 'ਚ ਕਾਚੂ ਚੱਲ ਕਾਚਾ ਕਾਚਾ ਡਗਾ ਡਗ ਆਉਂਦੇ ਨੇ। ਲੈ ਬਈ ਪੁੱਤਰ ਹੋਏ, ਅੱਜ ਤੋਂ ਬਾਅਦ ਤੂੰ ਰੰਗੀਲਾ ਸਾਹਿਬ ਦੇ ਸ਼ਗਿਰਦ, ਮੇਰਾ ਤੂੰ ਪੁੱਤਰ ਹੈ। ਇਹ ਲੋਕ ਸਨ ਦਿਆਨਦਾਰ ਲੋਕ, ਅੱਛੇ ਪਿਆਰੇ ਬਾਬਰ ਸਾਹਿਬ ਲੋਕ ਸਨ। ਵਾਹ ਰੇ ਵਾਹ। ਅਤੇ ਭਾਅ ਜੀ ਤੁਸੀਂ ਹੁਣ ਸਟੇਜ ਕਿੰਨੀ ਦੇਰ ਤੱਕ ਜਾਰੀ ਰੱਖੋਗੇ? ਤੁਹਾਨੂੰ ਚਾਹੀਦਾ ਉੱਥੇ ਮੱਕੇ ਮਦੀਨੇ ਟੁੱਟ ਜਾਣਾ, ਅਤੇ ਮਾਸ਼ਾਅੱਲਾ ਅੱਲਾ ਪਾਕ ਨੇ ਤੁਹਾਨੂੰ ਹਰ ਰੰਗ ਦੁਨੀਆ ਦਾ, ਇੱਜ਼ਤ ਸ਼ੋਹਰਤ ਪੈਸਾ ਸਭ ਕੁਝ, ਮਤਲਬ ਅੱਲਾ ਤੁਹਾਨੂੰ ਜ਼ਿੰਦਗੀ ਤੰਦਰੁਸਤੀ ਦੇ ਬਾਬਰ ਸਾਹਿਬ। ਇਹ ਨਹੀਂ ਕਿ ਹੁਣ ਤੁਸੀਂ ਮੇਰਾ ਇੰਟਰਵਿਊ ਕਰ ਰਹੇ ਹੋ ਤਾਂ ਮੈਂ ਤੁਹਾਡੀ ਗੱਲ ਕਰਾਂ, ਮੈਨੂੰ ਮੈਂ ਵੁਜ਼ੂ 'ਚ ਆ, ਮੈਨੂੰ ਮੇਰੇ ਕਸਮ ਹੈ ਮੇਰੇ ਵੁਜ਼ੂ ਦੀ ਕਿ ਮੈਂ ਜ਼ਿਹਨ 'ਚ ਬਣਾਇਆ ਕਿ ਯਾਰ ਮੈਂ ਬਾਬਰ ਸਾਹਿਬ ਦੇ ਨਾਲ ਉਮਰੇ 'ਤੇ ਜਾਵਾਂ। ਉਹ ਮੈਂ ਤੁਹਾਨੂੰ ਕਿਹਾ ਵੀ ਸੀ ਯਾਰ ਜੀ, ਔਰ ਇਨਸ਼ਾਅੱਲਾ ਇਨਸ਼ਾਅੱਲਾ ਅੱਲਾ ਸੋਹਣਾ ਆਪਣਾ ਘਰ ਵਹਾਏਗਾ ਤਾਂ ਤੁਸੀਂ ਮੇਰੇ ਨਾਲ ਹੋਵੋਗੇ ਇਨਸ਼ਾਅੱਲਾ। ਅੱਜ ਸਾਨੂੰ ਵੀ ਵਹਾਏ ਔਰ ਸਾਡੇ ਸਾਰੇ ਮੁਸਲਮਾਨਾਂ ਨੂੰ ਆਪਣਾ ਘਰ ਵਹਾਏ। ਆਮੀਨ ਆਮੀਨ ਸੁਮਾ ਆਮੀਨ। ਭਾਅ ਜੀ ਮਾਸ਼ਾਅੱਲਾ ਜੀ ਇਹਨਾਂ ਦੀ ਇੱਕ ਜਿਹੜੀ ਲਾਈਨ ਹੈ, ਮਤਲਬ ਇਹ ਜਿਹੜਾ ਡਰਾਮੇ ਵਾਲੀ ਦੁਨੀਆ ਇੱਕ ਇਹਨਾਂ ਦੀ ਵੱਖਰੀ ਹੈ, ਇੱਕ ਇਹਨਾਂ ਦੀ ਦੁਨੀਆ ਵੱਖਰੀ ਹੈ,
ਜਿਹੜਾ ਇਹਨਾਂ ਦੀ ਮਤਲਬ ਆਪਣੇ ਰੱਬ ਨਾਲ ਯਾਰਾਨਾ ਹੈ, ਆਪਣੇ ਰੱਬ ਨਾਲ ਦੋਸਤੀ ਹੈ। ਔਰ ਹਕੀਕਤ ਵੀ ਇਹ ਵੇ ਕਿ ਸਾਡੇ ਤੋਂ ਪਹਿਲਾਂ ਵੀ ਜਿੰਨੇ ਲੋਕ ਆਏ, ਸਾਡੇ ਵਾਲਦੈਨ, ਸਾਡੇ ਬਾਉਜਾਦ, ਉਹ ਦੁਨੀਆ ਤੋਂ ਚਲੇ ਗਏ, ਔਰ ਯਕੀਨਨ ਔਰ ਅਸੀਂ ਵੀ ਕੱਲ੍ਹ ਨੂੰ ਲੌਟ ਕੇ ਆਪਣੇ ਰੱਬ ਦੀ ਤਰਫ ਜਾਣ ਵਾਲੇ ਹਾਂ। ਇਹ ਗੱਲ ਸਾਨੂੰ ਨਹੀਂ ਭੁੱਲਣੀ ਚਾਹੀਦੀ, ਔਰ ਇਹ ਗੱਲ ਜਿਹਨੂੰ ਚੇਤੇ ਆ ਜਾਏ ਉਹਦਾ ਇਹ ਜਾਨ ਵੀ ਚੰਗਾ, ਉਹ ਜਾਨ ਵੀ ਚੰਗਾ। ਔਰ ਗੱਲ ਤਾਂ ਹੀ ਹੈ ਜੇ ਦੋਵੇਂ ਜਾਨ ਚੰਗੇ ਹੋਣ 'ਤੇ। ਅਗਰ ਇਹ ਜਾਨ ਚੰਗਾ ਕਰ ਲਈਏ ਤਾਂ ਅਗਲਾ ਫਿਰ ਚੰਗਾ ਨਾ ਹੋਵੇ ਅਤੇ ਫਿਰ ਕੋਈ ਕੰਮ ਨਹੀਂ ਆਉਣਾ, ਕੰਮ ਤਾਂ ਆਉਣਾ ਜਿੱਥੇ ਹਮੇਸ਼ਾ ਦੀ ਜ਼ਿੰਦਗੀ ਹੈ। ਅਤੇ ਭਾਅ ਜੀ ਤੁਹਾਡਾ ਕਿਵੇਂ ਦਿਲ ਫਿਰਿਆ? ਇਹ ਜੀ ਮੇਰਾ ਨਮਾਜ਼ ਸ਼ੁਰੂ ਕਰਾਉਣ 'ਚ ਮੁਹੰਮਦ ਸੁਲਤਾਨ ਅਲੀ ਸਾਹਿਬ ਦਾ ਬਹੁਤ ਹੱਥ ਹੈ। ਅਸੀਂ ਇੱਕ ਸ਼ੂਟਿੰਗ ਕਰ ਰਹੇ ਸਾਂ ਬਾਲਾਕੋਟ 'ਤੇ, ਹੁਣ ਇੱਕ ਹੋਟਲ 'ਤੇ ਬਹਿ ਕੇ ਰੋਟੀ ਖਾ ਰਹੇ ਨੇ ਅਤੇ ਅਸੀਂ ਰੋਟੀ ਖਾ ਰਹੇ ਅਤੇ ਉਹਨਾਂ ਨੇ ਉੱਠ ਕੇ ਫੌਰਨ ਵੁਜ਼ੂ ਕਰਕੇ ਨਮਾਜ਼ ਪੜ੍ਹੀ ਹੈ। ਬਾਹਰ ਗੱਡੀ 'ਚ ਆਣ ਕੇ ਬੈਠੇ ਨੇ, ਖਾ ਖੋ ਕੇ ਚੱਲੇ ਹਾਂ। ਮੈਨੂੰ ਆਉਂਦੇ ਨੇ ਯਾਰ ਸ਼ੌਕੀ ਪੁੱਤਰੀ ਤੂੰ ਨਮਾਜ਼ ਨਹੀਂ ਪੜ੍ਹਦਾ। ਮੈਂ ਕਿਹਾ ਲਾਲਾ ਜੀ ਉਹ ਆਉਂਦੇ ਨਹੀਂ। ਉਹਨਾਂ ਨੇ ਬਾਲਾਕੋਟ ਦਾ 5 ਮੀਲ ਦਾ ਸਫ਼ਰ 'ਚ ਇੰਨੀਆਂ ਐਤਾਂ, ਇੰਨਾ ਅੱਲਾਹ ਪਾਕ ਦਾ ਜ਼ਿਕਰ ਕੀਤਾ ਅਤੇ ਅੱਲਾਹ ਪਾਕ ਨੇ ਮੇਰੇ ਦਿਲ 'ਚੋਂ ਕਲਖ ਕੱਢ ਕੇ ਆਪਣੇ ਲਿਆ। ਮੈਂ ਉਸ ਤੋਂ ਬਾਅਦ 25 ਸਾਲ ਹੋ ਗਏ ਨੇ 5 ਵਕਤ ਨਮਾਜ਼ ਪੜ੍ਹਨਾ ਵਾਂ। ਅੱਲਾਹ ਦੀ ਰਹਿਮਤ ਨਾਲ ਮੇਰੇ ਕੋਲ ਜੇਬ ਵਿੱਚ ਚਾਬੀਆਂ ਨੇ ਮਸਜਿਦ ਦੀਆਂ। ਮੈਂ 3 ਵਜੇ ਮਸਜਿਦ ਟੁਰ ਜਾਂਦਾ, ਕੁਰਾਨੇ ਪਾਕ ਪੜ੍ਹਨਾ ਵਾਂ, ਕੁਰਾਨੇ ਪਾਕ ਪੜ੍ਹ ਕੇ ਅੱਗੇ ਰੱਖ ਕੇ ਦੁਆ ਕਰਨਾ ਸਾਰੀ ਦੁਨੀਆ ਲੈ ਕੇ, ਯਾ ਅੱਲਾਹ ਸਾਡੇ 'ਤੇ ਸਾਰੇ ਮੁਸਲਮਾਨਾਂ 'ਤੇ ਆਪਣੀ ਰਹਿਮਤ ਕਰ। ਅਤੇ ਮੇਰਾ ਵੀ ਇੱਕ ਯਾਰ ਤੁਹਾਨੂੰ ਸਭ ਨੂੰ ਇੱਕ ਮੈਸੇਜ ਹੈ, ਮੈਂ ਬਿਮਾਰ ਵੀ ਹੋਵਾਂ, ਮੈਂ ਕੁਛ ਵੀ ਹੋਵਾਂ, ਮੇਰਾ ਕਲੀਨਿਕ ਮਸਜਿਦ ਹੈ, ਮੇਰਾ ਡਾਕਟਰ ਮੇਰਾ ਅੱਲਾਹ ਹੈ, ਮੈਂ ਆਪਣੇ ਡਾਕਟਰ ਕੋਲ ਦਵਾਈ ਲੈਂਦਾ, ਦੁਆ ਲੈਂਦਾ ਅਤੇ ਮੈਂ ਠੀਕ ਹੋ ਜਾਣਾ। ਯਾਰ ਸਾਰੇ ਨਮਾਜ਼ ਪੜ੍ਹਿਆ ਕਰੋ, ਨਮਾਜ਼ ਦੀਆਂ ਇੰਨੀਆਂ ਬਰਕਤਾਂ ਨੇ। ਨਮਾਜ਼ ਕਬਰ 'ਚ ਜਾ ਕੇ ਪਹਿਲਾ ਸਵਾਲ ਹੀ ਨਮਾਜ਼ ਦਾ ਹੋਣਾ ਜੇ ਤੁਹਾਡੀ ਨਮਾਜ਼ ਅੱਛੀ ਹੋਈ ਤਾਂ ਤੁਹਾਡਾ ਅਗਲਾ ਜਾਣ ਵੀ ਅੱਛਾ ਹੋ ਜਾਏਗਾ। ਨਮਾਜ਼ ਪੜ੍ਹਿਆ ਕਰੋ। ਬਹੁਤ ਸ਼ੁਕਰੀਆ ਭਾਅ ਜੀ। ਸਾਡੇ ਨਾਲ ਸਨ ਜਨਾਬ ਸ਼ੌਕਤ ਰੰਗੀਲਾ ਸਾਹਿਬ। ਅਸੀਂ ਸ਼ੌਕਤ ਰੰਗੀਲਾ ਸਾਹਿਬ ਨਾਲ ਕੋਈ 10-20 ਵੀਡੀਓ ਜਿਹੜੀਆਂ ਨੇ ਅਸੀਂ ਉਹ ਕਰਾਂਗੇ। ਉਹਦੀ ਵਜ੍ਹਾ ਕਿ ਸਾਨੂੰ ਐਡਾ ਪੁਰਾਣਾ ਬੰਦਾ ਜਿਹੜਾ ਨਾ ਹੁਣ ਕੋਈ ਟਾਵਾਂ ਟਾਵਾਂ ਹੀ ਮਿਲਦਾ, ਜਿੱਦਾਂ 40 ਸਾਲ, 45 ਸਾਲ, 50 ਸਾਲ ਤੋਂ ਜਿਨ੍ਹਾਂ ਲੋਕਾਂ ਦੇ ਨਾਂ ਲੈ ਰਹੇ ਨੇ। ਅੱਜ ਦੀ ਜਨਰੇਸ਼ਨ ਤਾਂ ਨਹੀਂ ਜਾਣਦੀ, ਲੇਕਿਨ ਬਹੁਤ ਸਾਰੇ ਲੋਕ ਅਕਸਰੀਅਤ ਜਿਹੜੀ ਇਹ ਜਾਣਦੀ ਹੈ ਜਿਨ੍ਹਾਂ ਲੋਕਾਂ ਦੇ ਨਾਮ ਲੈ ਰਹੇ ਨੇ, ਔਰ ਯਕੀਨਨ ਉਹਨਾਂ ਵਰਗੇ ਲੋਕ ਅੱਗੋਂ ਸ਼ਾਇਦ ਨਾ ਆ ਸਕਣ। ਅਤੇ ਅਜ਼ਾਨ ਦੀ ਆਵਾਜ਼ ਆ ਗਈ ਹੈ ਜੀ, ਇਹਦੇ ਨਾਲ ਹੀ ਮੈਂ ਇਜਾਜ਼ਤ ਚਾਹਾਂਗਾ। ਇਨਸ਼ਾਅੱਲਾ ਫਿਰ ਤੁਹਾਡ੿ੀ ਖਿਦਮਤ 'ਚ ਹਾਜ਼ਰ ਹੋਵਾਂਗਾ ਕਿਸੇ ਨਵੇਂ ਵੀਡੀਓ ਨਾਲ। ਉਦੋਂ ਤੱਕ ਇਜਾਜ਼ਤ ਦਿਓ। ਪਾਕਿਸਤਾਨ ਜ਼ਿੰਦਾਬਾਦ।